अस्सलाम वालेकुम नाजरीन, मैं हाँ सरदार कमाल। इंशाल्लाह हुण नवीआं प्रोग्रामां दे नाल असीं तुहाडी खिदमत हाज़र हुंदे रहांगे। देखते रहना, सबसक्राइब कर देना। मैं तुहाडा अपना सरदार कमाल। तू मैनूं डालिआ क्यों सुते आ? हैं सुत्या को डालिया? एडा माड़ा सोना भी तू? एडा माड़ा की सोना की गल? मेरी तो सोफे ते पई हुंदी आप, तेरे को मैं पिया होना? एडा माड़ा सोना तू मानन सुता पिया? तेरे नहीं पता भी सुबह 9 बजे सोन लिया तू? मेरे फेर ठा लड़ने जाके बंदे को तमीज हुंदी सोना चुप करके मुंह बंद करके सो जांदा? एडे बुरे खराटे लैना फिर बंदे आ उहनां दे ख्वाब दे विच ना लैना भी जिन्हां दा तू देना लैना। मेरी नींद खराब कीती मां, मेरी नींद खराब थी, मैं तेरी नींद दे विच नार चलाता है, नींद तेरी खराब करती है। कतल करना सी बहुत माड़ा सोना, मैं तेनू सिर्फ यही दसना सी बहुत माड़ा सोना। तू मेरे ना सोया ना घर, अज तो बाद समझ लगी कि नहीं? तू मेरे ना नहीं सोना। चलो ठीक है, बगैर तेरा मुंह अंजदा होया है। मैं फिर ठीक है, मैं तेरी आप रात नूं ऐ लगदा जिवें वाकमैन लाई कन्ना नूं, इन्ना बोलदा तू यार। यार मैं कि सौन लगे पंचायत लग कर सौना या मैं खाब दी पंचायत लग गया कि तमीज होंदी है वे मुंह माड़ा जा बंद कर ली ते खराटे मारदा बहुत मारे। तमीज होंदी मैं लिपस्टिक ला के सौ जावां, कजल पा के सौवां, केड़ा तेरी मारा जेवर पा के मैं सौ जावां? जिदा सौना उदा ही सौना है। ओए क्या है तेरे सर? कुछ भी नहीं सर जी, मैंने सुते पे आके ठाल दता है, ना को गल ना को बात। यार तू मैनू सुते ठाता है यार, खुदा दा वास्ता है। फैसला पा, तू मेरे नाल आया वा, मरीज बंदा वा, किसे टाइम भी मैनू यह डर वा, मैं तां करके दे नाल डर रहा वी नाल। पूरा फैसला पा तू कहदे तू इहदे नाल सौना ते मैं नहीं मानदा। रात नूं राणा शानी करी जांदे सुता पिया वे तू, इहदा मतलब आ वी की राणा शानी? ओहदे कोल पैसे दे यार, मेरा दोस्त आ ओह, मैं ख्वाब दे विच आ गया हुण, मैं ख्वाब दे विच दोस्त आ। साजी ख्वाब दा केड़ा गेट लगदा वी चाबी ओहनूं फड़ा देणी, ख्वाब ना आवे कोई नहीं। निशान कही जांदे निशान, ओए निशान, ओए वी जिहदे जिहदा पैसे देणे ने ना उहनां बंदिआं सारे दे नां लैंदा। मेरे बाल सारे पता नहीं अपने लवाए ना 35 रुपए दे, ते मेरे वड्डे बाल वेख सड़िया पिया है। सड़िया नहीं उस्ताद जी, हुण मेरे को गड्डी हैगी मेहरान, ਹੁਣ ਮਹਿਰਾਨ ਗੱਡੀ ਦੇ ਨਾ ਮੇਰੇ ਨਾਲ ਨਾ ਇਹ ਜਦੋਂ ਅਸੀਂ ਲਾਹੌਰ ਆਉਣਾ ਸ਼ੁਰੂ ਹੋਏ ਨਾ 3 ਮਹੀਨੇ ਨਾ ਮੇਰੇ ਨਾਲ ਨਹੀਂ ਆਇਆ। ਮੈਂ ਕਿਹਾ ਯਾਰ ਪਤਾ ਨਹੀਂ ਕਿਉਂ ਨਹੀਂ ਆਉਂਦਾ ਇਹਨੂੰ, ਗੱਡੀ ਦੇ ਵਿੱਚ ਗਰਮੀ ਲੱਗਦੀ ਜਾਂ ਕੀ ਗੱਲ ਆ? ਅੱਛਾ ਨਹੀਂ ਮੈਂ 3 ਮਹੀਨੇ ਉਦਾਂ ਹੀ ਕੱਢ ਲਏ, ਹੁਣ ਉਹ ਪੈਸੇ ਪੂਏ ਘੱਟ ਗਏ ਨਾ ਜਦੋਂ ਪੈਸੇ ਪੂਏ ਲਾ ਲਏ ਸਾਰੇ ਰੈਂਟ ਲਾ ਲਿਆ, ਹੁਣ ਅਖੀਰ ਤੇ ਇਹਨੇ ਕਿਹਾ ਯਾਰ ਤੇਰੀ ਮਹਿਰਾਨ ਗੱਡੀ 'ਤੇ ਜਾਣਾ। ਹੁਣ ਇਹਨੂੰ ਇਹ ਪਤਾ ਸੀ ਵੀ ਜਿਹੜੀ ਮਹਿਰਾਨ ਗੱਡੀ ਹੈ ਨਾ ਉਹਦੇ ਸ਼ੀਸ਼ੇ ਖੁੱਲ੍ਹੇ ਰਹਿੰਦੇ ਆ, ਹੁਣ ਇਹਨੂੰ ਇਸ ਚੀਜ਼ ਦੀ ਐਲਰਜੀ ਹੈ ਵੀ ਜਦੋਂ ਸ਼ੀਸ਼ਾ ਖੁੱਲ੍ਹਣਾ ਵਾ ਨਾ ਗੱਡੀ ਦੇ ਅਗਲੇ ਦੋਵੇਂ ਸ਼ੀਸ਼ੇ ਖੁੱਲ੍ਹੇ ਨਾ, ਇਹਦੇ ਵਾਲ ਇੱਕ ਸਾਈਡ ਦੇ ਐਂ ਹੋ ਜਾਂਦੇ, ਐਂ ਹੋ ਹੀ ਜਾਂਦੇ ਆ, ਹੋ ਹੀ ਜਾਂਦੇ ਆ। ਤੂੰ ਚੰਗਿਆ ਤੂੰ ਪਿੱਛੇ ਗੱਡੀਆਂ ਆਈਆਂ ਤੇ ਅਗਲਾ ਗੱਡੀ ਵਾਲਾ ਬਾਏ ਬਾਏ ਕਰਦਾ ਜਾ। ਅੱਛਾ ਬੜੀ ਗੱਲ ਸਾਰੀ ਚੀਜ਼ ਸਮਝਾ। ਅੱਛਾ ਇਹਨੂੰ ਨੂੰ ਐਲਰਜੀ ਹੈ ਬਾਏ ਬਾਏ ਵਾਲਾਂ ਦੇ ਨਾਲ ਬਾਏ ਬਾਏ ਹੋਣਾ ਹੈ। ਅੱਛਾ ਇਹਨੂੰ ਐਲਰਜੀ ਹੈ ਇਸ ਗੱਲ ਤੋਂ ਕਿ ਵਾਲ ਐਂ ਹੋਈ ਜਾਂਦੇ ਤੇ ਇੱਥੇ ਕਦੀ ਅੱਖਾਂ ਤੇ ਪਈ ਜਾਂਦੇ, ਐਂ ਹੋਈ ਜਾਂਦੇ। ਅੱਛਾ ਹੁਣ ਜਦੋਂ ਗੱਡੀ 'ਚ ਬਹਿੰਦੇ ਨਾ ਤੇ ਹੁਣ ਮੈਨੂੰ ਪਤਾ ਵੀ ਲੈ ਵੀ ਕਿਹੜੇ ਸ਼ੀਸ਼ੇ ਨੇ ਇਹਦੇ ਵਾਲ ਬਹੁਤੇ ਹਿੱਲਦੇ ਆ। ਹੁਣ ਇੱਕ ਮੈਂ ਅਗਲਾ ਖੋਲ ਦੇਣਾ, ਇੱਕ ਪਿਛਲਾ ਖੋਲ ਦੇਣਾ, ਉਹ ਕਰਾਸ ਦੇ ਨਾਲ ਇੱਕ ਸਾਈਡ ਦੀ ਐਂ ਹੋਈ ਜਾਣੀ। ਤੇ ਜੇ ਇਹਨਾਂ ਨੇ ਮੈਂ ਕਹਾਂ ਵੀ ਸ਼ੀਸ਼ਾ ਕਿਉਂ ਖੋਲਦਾ, ਇੰਨੀ ਗਰਮੀ ਹੈ ਯਾਰ। ਇਸ ਕਰਕੇ ਕਿਹੜਾ ਅਨਾਰਤ ਦੀ ਬਾਜ਼ਾਰ? ਅੱਛਾ ਮੈਂ ਸਾਰਾ ਸਫ਼ਰ ਐਂ ਕਰਦਾ ਵਾ, ਐਂ ਕਰਕੇ। ਅੱਛਾ ਮੇਰੇ ਜ਼ਿਹਨ ਦੇ ਵਿੱਚ ਯਾਰ ਪਰੇਸ਼ਾਨ ਨਹੀਂ, ਲੇਕਿਨ ਵਾਲ ਫੜ ਕੇ ਬੈਠਾ ਸੀ ਯਾਰ। ਯਾਰ ਵਾਲ ਫੜ ਕੇ
हालात के वाल लवा सकता हर चीज बंदा सस्ते वाल लगन डे ਇਹ ਵਾਲ ਕਿਉਂ ਨਹੀਂ ਲਵਾਉਂਦੇ ਮੈਨੂੰ ਕਿਹਾ ਮੈਂ ਕਿਹਾ 60,000 ਦੇ ਵਾਲ ਲੱਗਣੇ ਲਵਾ ਲਾ ਕਹਿੰਦਾ ਨਹੀਂ 60,000 ਮੈਂ ਉਦਾਂ ਸਿਰ ਤੇ ਰੱਖ ਲੈਣਾ ਮੈਂ ਸ਼ਰੀਕੇ ਨੂੰ ਦਿਖਾਉਣਾ ਉਹਨਾਂ ਨੇ ਸੜੀ ਜਾਣਾ ਦੇਖ ਕੇ ਨਹੀਂ ਵਾਲ ਤਾਂ ਕਿਸ ਤਰ੍ਹਾਂ ਨਹੀਂ ਲੱਗਦੇ ਮੈਂ ਲਵਾ ਦੂੰ ਜੇ ਤੇ ਕਿਸਤਾਂ ਤੇ ਫਿਰ ਬਸ 5-6 ਕਿਸਤਾਂ ਲੇਟ ਹੋ ਗਿਆ ਫਿਰ ਉਹਨਾਂ ਦਾ ਮੁੰਡਾ ਮੋਟਰਸਾਈਕਲ ਤੇ ਆਇਆ ਆਪਣੇ ਵਾਲ ਪੁੱਟ ਕੇ ਲੈ ਗਏ ਉੱਤੋਂ ਨਹੀਂ ਪੁੱਟੇ ਉਹਨੇ ਮੂੰਹ 'ਚ ਹੱਥ ਪਾ ਕੇ ਥੱਲੋਂ ਕੱਢੇ ਉਹਨਾਂ ਵਾਲ ਉਤੋਂ ਫੇਰ ਆਏ लेकिन इस हद तक रवे मेरा बुलावे चलावे मेरे नाल ना मैं इना काम करना ना मेनु बुलावे ना मेरा रात नू ਬੜਿਆਂ ਬੜਿਆਂ ਦੇ ਨਾਂ ਲਾਇਆ ਹੋਇਆ ਆਸਫ ਓਏ ਓਏ ਆਸਫ ਕਿੱਥੇ ਆ ਦੇ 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 ਆਸਫ ਦੇ ਦੇ ਆਹ ਗੱਲਾਂ ਇਦਾਂ ਦੀਆਂ ਕਰਦਾ ਨੀਂਦ ਦੇ ਵਿੱਚ ਓਏ ਆਸਫ ਨੇ ਤੈਨੂੰ ਮੈਂ ਪੈਸੇ ਮੰਗਦਾ ਮੈਨੂੰ ਕਹਿੰਦਾ ਵੀ ਮੈਨੂੰ ਦੇ ਦੇ ਮੈਂ ਪੈਸੇ ਤੇਰੇ ਕਿੱਥੋਂ ਦੇ ਦਵਾਂ ਮੈਂ ਤਾਂ ਵਾਕਫ ਹਾਂ ਤੇਰੇ ਮੈਂ ਸਰ ਜੀ ਪਤਾ ਕੀ ਗੱਲ ਆ ਮੇਰੇ ਕੋਲ ਪੈਸੇ ਹੋਣ ਸਖੀ ਬੰਦਾ ਹੈਗਾ ਕੌਣ ਸਰ ਜੀ ਗੁਨਾਹਗਾਰ ਕਰਦੇ ਹੋਣ ਡਾ ਕੀ ਹੋ ਗਿਆ 60 ਰੁਪਏ ਦਾ ਦਵਾਣਾ ਲਿਆ ਇਹਨੇ ਫੈਸਲਾ ਬਾਦ ਲਾ ਇਲਾ ਇਲਾ ਮੁਹੰਮਦੁੱਲਾ ਸੱਚੀ ਗੱਲ ਕਰ ਰਿਹਾ ਮੈਂ ਕਲਮਾ ਪੜ ਕੇ 60 ਰੁਪਏ ਦਾ ਇਹਨਾਂ ਦਵਾਣਾ ਲਿਆ ਫੈਸਲਾ ਬਾਦ ਤੋਂ ਡਿੱਗੀ 'ਚ ਰੱਖ ਲਿਆ ਤੇ ਰਸਤੇ ਯਾਦ ਆਇਆ ਤੇ ਸ਼ਕੀਰ ਤੈਨੂੰ ਕਹਿੰਦਾ ਸਰਦਾਰ ਸਾਹਿਬ ਵਾਲਾ ਖਾ ਕੇ ਜਦ ਸੁਬਹ ਉੱਠਾਂਗੇ ਨਾ ਆਹ ਦਵਾਣੇ ਦਾ ਯਾਦ ਕਰਾਉਣਾ ਅੱਛਾ ਇੱਥੇ ਕਿਤੇ ਉੱਠਿਆ ਫ੍ਰਿਜ ਦੇ ਵਿੱਚ ਦਵਾਣਾ ਪਿਆ ਸੀ ਉਹ ਖਾ ਕੇ ਫੇਰ ਸੌਂ ਗਿਆ ਠੀਕ ਹੈ 3 ਦਿਨ ਬਾਅਦ ਘਰ ਚਲ ਗਿਆ ਰਸਤੇ ਕਹਿੰਦਾ ਓਏ ਹੋਇਆ ਦਵਾਣਾ ਤਾਂ ਪਿਆ ਸੀ ਇੱਥੇ ਹਾਂਜੀ खुदा दी कसम 3 दिन दवाणा बिच पिया रहा ते इत्थे आ के रस्ते कहिंदा ओए दवाणा तां बिच आ 3 ते 3 6 दिन हो गए 7वें दिन दवाणा खोलिया तैनूं जाला लगा ਸੱਟਾਂ ਰੁਪਈਆਂ ਦਾ ਹੁਣ ਤੁਸੀਂ ਦੱਸੋ 2 ਐ ਜਿਹੜੇ ਬਿਸਕੁਟ ਦੇ ਪੈਕਟ ਕਿੰਨੇ ਦੇ ਹੋਣਗੇ 30 ਰੁਪਏ ਦੇ ਹੋਣਗੇ ਬਸ ਇੰਨੇ ਕਿਤੇ ਉਹ ਕਿੱਥੇ ਰੱਖਣੇ ਚਾਹੀਦੇ ਬੰਦੇ ਖੁਦਾ ਦੀ ਕਿਸਮ ਡਿੱਗੀ 'ਚ ਰੱਖੇ ਅੱਲਾ ਪਾਕ ਦੀ ਕਿਸਮ ਡਿੱਗੀ 'ਚ ਰੱਖੇ ਇੱਕ ਦਿਨ ਰਿਕਾਰਡਿੰਗ ਹੋ ਰਹੀ ਉਸਤਾਦ ਜੀ ਤੇ ਰਿਕਾਰਡਿੰਗ ਇਹਨਾਂ ਤੇ ਉਦਣ ਹੀ ਗਰਮੀ ਸੀ ਤੇ ਸਾਰੇ ਜੋ ਬੰਦਾ ਰਿਕਾਰਡਿੰਗ ਤੁਹਾਨੂੰ ਪਤਾ ਅੰਦਰ ਏਸੀ ਚੱਲਣ ਡੇ ਹੁੰਦੇ ਤੇ ਉੱਥੇ ਜੋ ਬੰਦੇ ਕਹਿ ਰਹੇ ਬਾਹਰ ਆ ਕੇ ਯਾਰ ਅੱਜ ਬੜੀ ਗਰਮੀ ਤੇ ਇਹਨੇ ਨਾ ਕਿਤੇ ਦੁੱਧ ਰੱਖਿਆ ਡੱਬੇ ਵਾਲਾ ਵਿੱਚ ਡਿੱਗੀ ਦੇ ਵਿੱਚ ਨਾਲ 2 ਪੈਕਟ ਰੱਖੇ ਬਿਸਕੁਟਾਂ ਦੇ ਹੁਣ ਇੱਕ ਬੰਦੇ ਨੂੰ ਮੈਨੂੰ ਕਹਿ ਰਿਹਾ ਯਾਰ ਮੈਂ ਕਿਹਾ ਯਾਰ ਬੈਗ ਦੇ ਵਿੱਚੋਂ ਸ਼ੈਲਡ ਕੱਢ ਲਿਆ ਤੇ ਉਹ ਮੁੰਡੇ ਨੂੰ ਮੈਂ ਭੇਜ ਦਿਆ ਤੇ ਮੁੰਡਾ ਕਹਿੰਦਾ ਸਾਰ ਜੀ ਗਰਮੀ ਬੜੀ ਮੈਂ ਕਿਹਾ ਜਾ ਯਾਰ ਕੱਢ ਲਿਆ ਫਿਰ ਚਾਬੀ ਦਿੱਤੀ ਉਹ ਇਹਦੀ ਗੱਡੀ 'ਚੋਂ ਕੱਢ ਕੇ ਲੈ ਗਿਆ ਤੇ ਮੈਂ ਕਿਹਾ ਦੇਖਿਆ ਰਾਸ਼ਦ ਕਿੱਥੇ ਰਾਸ਼ਦ ਤੇ ਉਹ ਗਰਮ ਗੱਡੀ ਦੇ ਵਿੱਚ ਉਹ ਹੀ ਦੁੱਧ ਪੀ ਰਿਹਾ ਤੇ ਉਹ ਹੀ ਰਸ ਖਾ ਰਿਹਾ ਤੇ ਐ ਕਰੀ ਜਾ ਉਹ ਤਾਂ ਮੈਂ ਵੇਖ ਕੇ ਮੇਰਾ ਦਿਲ ਘਬਰਾ ਗਿਆ ਵੀ ਯਾਰ ਤੈਨੂੰ ਤੂੰ ਇੱਥੇ ਆ ਕੇ ਤੈਨੂੰ ਕਿਹੜਾ ਕਿਸੇ ਨੇ ਥੱਪੜ ਮਾਰ ਦੇਣਾ ਵੀ ਤੂੰ ਆਪਣਾ ਦੁੱਧ ਕਿਉਂ ਪੀਣ ਡਿਆ ਹੁਣ ਕੇਲੇ ਲਏ ਰਾਤੀ 6-7 ਕੇਲੇ ਸੀ ਕਿੱਥੇ ਰੱਖਣੇ ਚਾਹੀਦੇ 6-7 ਕੇਲੇ ਕੇਲੇ ਕਿੱਥੇ ਰੱਖਣੇ ਚਾਹੀਦੇ ਰੱਖਣੇ ਕਿੱਥੇ ਚਾਹੀਦੇ ਸਵਾਦ ਜੀ ਕਿੱਥੇ ਵੀ ਰੱਖਦੇ ਯਾਰ 6-7 ਕੇਲੇ ਵੀ ਆਹ ਪਿੱਛੇ ਰੱਖੇ ਨੇ ਆਹ ਸੀਟ ਇਹਦੇ ਪਿੱਛੇ ਨੁੱਕਰ ਦੇ ਵਿੱਚ ਦੇ ਕੇ ਕੇਲੇ ਮੁੰਡਾ ਕੱਢ ਕੇ ਲਿਆ ਜਿਵੇਂ ਭਾਣਜੇ ਕੱਢ ਕੇ ਲਿਆਈਦਾ ਨਾ ਇਹ ਜਿਹੜੇ ਕੇਲੇ ਕੱਢ ਕੇ ਲਿਆ ਇਹ ਗੱਡੀ ਯਕੀਨ ਕਰੋ ਪਹਿਲੇ ਅੰਦਰ ਵੜਦਾ ਗੱਡੀ 'ਚ ਫਿਰ ਉਸਤਾਦ ਜੀ ਇੱਕ ਦਿਨ ਕੀ ਹੋ ਗਿਆ ਕਿ ਜੂਸ ਮੰਗਵਾਇਆ ਇਹਨੇ ਪਹਿਲਾਂ ਜੂਸ ਦਾ ਇੰਜ ਕਹੇਗਾ ਜਿਵੇਂ ਨਾ 15 ਤੇ ਫੋਨ ਕਰਨ ਲੱਗਾ ਜਾਂ ਦਹਿਸ਼ਤਗਰਦਾਂ ਨੂੰ ਬੁਲਾਉਣ ਲੱਗਾ ਜੂਸ ਦਾ ਇੰਜ ਦਾ ਕਹੇਗਾ ਓਏ ਅੱਗੋਂ ਸ਼ਗਿਰਦ ਇੰਜ ਦਾ ਹੋ ਗਿਆ ਆ ਤੇ ਉਸਤਾਦ ਜੀ ਜੂਸ ਕਿੰਜ ਪੀ ਰਿਹਾ ਆਹ ਵਿੰਗ ਆ ਆਹ ਵਿੰਗ ਆ ਡਰਾਮਾ ਇੱਥੇ ਡਰਾਮਾ ਹੋ ਰਿਹਾ ਆਹ ਵਿੰਗ ਆ ਤੇ ਜੂਸ ਪੀ ਰਿਹਾ ਐਂ ਕਰਕੇ ਨਾ 7 ਲਿਫਾਫੇ ਉਹਨੂੰ ਚੜਾਏ ਉਹਨੂੰ ਕਵਰ ਤੇ ਐਂ ਕਰਕੇ ਨਾ ਪੀ ਰਿਹਾ ਮੈਂ ਉਹਨੂੰ ਸ਼ੁਗਰ ਲੱਗਿਆ ਮੈਂ ਕਿਹਾ ਬੱਕਰੀ ਚੋਣ ਨਹੀਂ ਨਹੀਂ ਉਸਤਾਦ ਜੀ ਕੁਛ ਨਹੀਂ ਠੀਕ ਜਦ ਮੈਂ ਵੇਖਿਆ ਤਾਂ ਵਿੱਚੋਂ 7 ਲਿਫਾਫਿਆਂ ਦੇ ਵਿੱਚੋਂ ਇੱਕ ਇੰਜ ਪੈਪ ਕੱਢਿਆ
ਮੂੰਹ ਨੂੰ ਲਾਇਆ ਜੂਸ ਪੀ, ਮੈਨੂੰ ਫੜ ਕੇ ਲਿਆ। ਮੈਂ ਕਿਹਾ ਮੈਨੂੰ ਦੱਸ ਕਿਹੜੇ ਬੰਦੇ ਨੇ ਤੈਨੂੰ ਇੱਥੇ ਕਤਲ ਕਰ ਦੇਣਾ ਜੂਸ ਪੀਂਦੇ ਨੂੰ? ਮੈਨੂੰ ਬੰਦਾ ਤੂੰ ਦਿਖਾ ਵੀ ਜਿਹਨੇ ਤੇਰੀ ਧੌਣ ਹੀ ਲਾ ਦੇਣੀ ਤੂੰ ਆਪਣਾ ਜੂਸ ਕੋ ਪੀਣ ਡਿਆ। ਜਿੱਥੇ ਖਾਣਾ ਖਾਦਾ ਆ, ਜਿੱਥੇ 500 ਦਾ ਖਾਣਾ ਮੈਂ 1000 ਦਾ ਮੰਗਵਾਇਆ ਵੀ 1000 ਦਾ ਖਾ, ਜੋ ਮਰਜ਼ੀ ਖਾ। ਇਹ ਚਣੇ ਇੰਜ ਮੰਗਾਉਣ ਡਿਆ ਜਿਵੇਂ ਅੱਲਾ ਮਾਫ਼ੀ ਦੇਵੇ, ਨਾਲ ਦੋ ਤਰੇ ਪੁੱਤਰੇ ਆ ਉਹਦੇ, ਲੁਕੋ ਕੇ ਲੈ ਕੇ ਆਊਗਾ, ਇੰਜ ਕਰਕੇ ਛਾਪਰ ਚੜਾਇਆ ਵਿੱਚ ਪਿਆਲਾ ਆਉਂਦਾ। ਪਿਆਲੇ ਸਾਨੂੰ ਇੰਜ ਲੱਗਦਾ ਕਿ ਪਿਆਲਾ ਪਤਾ ਨਹੀਂ ਕਿਸ ਚੀਜ਼ ਦਾ ਆਉਣ ਡਿਆ। ਅਸੀਂ ਖਾਣਾ ਵਾਕਈ ਇਕੱਠੇ ਖਾਈਦਾ ਹਾਜੀ ਦਾ ਹੋਟਲ ਨਾ, ਜਿਹੜਾ ਰਾਸਤੇ 'ਚ ਆਉਂਦਾ। ਅੱਛਾ, ਉੱਥੋਂ ਅਸੀਂ ਰੋਟੀ ਵੈਸੇ ਖਾ ਲਈ ਦੀ ਹੈ ਹੁਣ, ਇੱਕ ਦੋ ਵਾਰੀ ਸਾਡੇ ਨਾਲ ਕੋਈ ਮਹਿਮਾਨ ਸੀਗਾ। ਅੱਛਾ ਚਲੋ, ਪੈਸੇ ਉਹਨੇ ਦੇ ਦਿੱਤੇ ਹਾਜੀ ਦੇ, ਇਹਨਾਂ ਨੂੰ ਛੋਟਾ ਗੋਸ਼ਤ ਹੁੰਦਾ ਅਤੇ 'ਚ ਦੇਸੀ ਮੁਰਗਾ। ਅੱਛਾ, ਹੁਣ ਬਿੱਲ ਫੜ ਗਿਆ, ਜਿੰਨਾ ਮਰਜ਼ੀ ਨਹੀਂ ਪਤਾ ਲੱਗਿਆ। ਹੁਣ ਇੱਕ ਵਾਰੀ ਇੱਦਾਂ ਦਾ ਸੀਨ ਹੋਇਆ ਕਿ ਇੱਕ ਵਾਰੀ ਹੁਣ ਪੈਸੇ ਦੇਣੇ ਪੈ ਗਏ ਇਹਨਾਂ ਨੂੰ। ਅੱਛਾ, ਹੁਣ ਇਹਨਾਂ ਨੂੰ ਦੇਣੇ ਪੈ ਗਏ ਪੈਸੇ, ਅੱਲਾ ਦੀ ਕਸਮ ਇਹਨਾਂ ਨੇ ਮੈਨੂੰ ਉਹ ਗਾਲਾਂ ਕੱਢੀਆਂ ਵੀ ਤੂੰ ਇੱਥੇ ਰੋਕੀ ਕਿਉਂ ਗੱਡੀ। ਇਹਨੂੰ ਪਤਾ ਨਹੀਂ ਸੀ ਵੀ 600 ਰੁਪਈਏ ਦਾ ਦੇਸੀ ਮੁਰਗੇ ਦਾ ਜਿਹੜਾ ਇੱਕ ਦਿੰਦੇ, ਉਹ ਤਿੰਨ ਬੰਦੇ ਨੇ ਆਪਣਾ ਆਪਣਾ ਲਵਾ ਲਿਆ, ਉਹਦੇ ਵਿੱਚ ਜਿਹੜਾ ਸ਼ਿਗਿਰਦਾ ਨਾ ਉਹਨੂੰ ਵੀ 600 ਦਾ ਲਵਾ ਤਾ। ਇਹਨੇ ਉਹ ਗਾਲਾਂ ਕੱਢੀਆਂ, ਕਹਿੰਦਾ ਤੂੰ ਇੱਥੇ ਰੋਕੀ ਕਿਉਂ? ਇਹ ਪੈਸੇ ਨਹੀਂ ਸਹੀ ਲੈਂਦੇ, ਕਹਿੰਦਾ ਤਸਲੀਮੇ ਬਿੱਲ ਦਿੱਤਾ ਸੋਹਣਾ ਮਾਨਾ ਤੂੰ ਅੱਖ ਬਚਾ ਕੇ ਲੱਗਦਾ। ਹੁਣ ਕਹਿੰਦਾ ਅੱਛਾ, ਉਸ ਤੋਂ ਪਹਿਲੇ ਕਹਿ ਰਿਹਾ ਸੀ ਯਾਰ ਹਾਜੀ ਦਾ ਹੋਟਲ ਵੈਰੀ ਗੁੱਡ ਯਾਰ, ਚਿਕਨ ਦਾ ਮਜ਼ਾ ਆ ਗਿਆ ਯਾਰ, ਐਸਾ ਯਾਰ ਦੇਸੀ ਅਤੇ ਇਹ। ਬਾਅਦ ਚ ਮੈਨੂੰ ਇੰਨੀਆਂ ਗਾਲਾਂ ਕੱਢੀਆਂ, ਕਹਿੰਦਾ ਇੱਥੇ ਨੀ ਰੋਕਣੀ ਗੱਡੀ, ਸ਼ਿਗਿਰਦਾਂ ਵਾਲੀ ਰੋਟੀ ਖਾਈਦੀ ਹੈ ਤੂੰ ਉਹਨਾਂ ਨੂੰ ਕੇ ਖਵਾਉਣ ਡਿਆ। ਕਹਿੰਦਾ ਦੇਸੀ ਨੀ ਆ, ਬਲੈਲਰ ਦਾ ਮੁਰਗਾ ਬਲੈਲਰ, ਉਸ ਤੋਂ ਪਹਿਲਾਂ ਜਿਹੜਾ ਪੂਰਾ ਦੇਸੀ ਦਾ ਮਜ਼ਾ ਲਿਆ ਅੱਗੇ ਲੇਅਰ ਜਿਹੀ ਸੀ ਉਹ ਦੇਸੀ ਅਸਲ ਦੇਸੀ ਹੈ। ਸਰ ਤੁਹਾਡੇ ਬਹੁਤ ਖੂਬਸੂਰਤ ਹੋਟਲ, ਬੜਾ ਅੱਛਾ ਖਾਣਾ ਬਣਾਉਂਦੇ ਨੇ। ਅਜੇ ਇੱਕ ਵਾਰੀ ਸਾਜ ਦਾ, ਅੱਜ ਸਾਡੇ ਕੋਲ ਅੱਛੇ ਪੈਸੇ ਲੈ ਆਉਂਦੇ, ਅਸੀਂ ਚੈਨਲ ਸਾਹਮਣੇ ਵੀ ਕਹਿੰਦੇ ਵੀ ਅੱਛੇ ਪੈਸੇ। ਤੁਹਾਡਾ ਫੈਸਲਾ ਹੈ ਭਾਈ, ਤੁਸੀਂ ਇੱਥੇ ਤੁਹਾਨੂੰ ਬਿਲਕੁਲ ਕੋਈ ਟੈਨਸ਼ਨ ਨਹੀਂ, ਤੁਹਾਡਾ ਨਹੀਂ ਸਾਜ ਜੀ, ਤੁਹਾਡੇ ਤੋਂ ਬਿਸਮਿਲਾ ਜੋ ਤੁਹਾਡਾ ਦਿਲ ਕਰੇ, ਤੁਸੀਂ ਆਪਣਾ ਕੋਈ ਦਵਾਣਾ ਲਿਆਓ, ਤੁਹਾਨੂੰ ਤਾਰਾ ਲਾ ਕੇ ਫਿਰ ਅਸੀਂ ਸਾਜੀ ਮਾਰਨਾ। ਅੱਛਾ, ਹੁਣ ਮੇਰੇ ਸਿਗਰਟ ਮਾਰਨਾ, ਸਿਗਰਟ ਮੇਰੇ ਮਹਿੰਗੇ ਨੇ ਉਸਤਾਦ ਜੀ। ਮੈਂ ਕਹਿੰਦਾ ਵੀ ਜੇ ਤੁਸੀਂ ਐਪ ਕਰਨਾ ਤਾਂ ਤੁਸੀਂ ਆਪਣੇ ਪੈਰਾਂ ਨਾਲ ਕਰੋ, ਜਾਓ ਜਾ ਕੇ ਜੋ ਮਰਜ਼ੀ ਕਰੋ, ਜਿਹੜਾ ਮਰਜ਼ੀ ਫਰੂਟ ਖਾ ਲਓ, ਇਹਨਾਂ ਦੀ ਵਜ੍ਹਾ ਨਾਲ ਮੈਨੂੰ ਥੋੜ੍ਹਾ ਲੈਣਾ ਪੈਂਦਾ ਸਿਗਰਟ। ਮੈਂ ਸਾਜ ਜੀ, ਦੇਖੋ ਸਿਗਰਟ ਮੈਂ ਪੀਂਦਾ ਹੀ ਨਹੀਂ। ਨਹੀਂ ਸਿਗਰਟ ਗਲਤ ਨੇ, ਮੇਰੇ ਲਈ ਵੀ ਗਲਤ ਨੇ, ਤੁਹਾਡੇ ਲਈ ਵੀ ਗਲਤ ਨੇ, ਰਾਸ਼ਨ ਪੀ ਲਿਆ ਪਿਆ, ਰਾਸ਼ਨ ਫਿੱਟ ਆ ਨਹੀਂ ਬਈ। ਇਹ ਤਾਂ ਇਹਨਾਂ ਦੇ ਜ਼ਿਹਨ 'ਚ ਹੀ ਹੈ ਨਹੀਂ ਕਿ ਮੇਰਾ ਬਾਈਪਾਸ ਹੋਇਆ ਮਾਨ, ਇਹ ਤਾਂ ਕਹਿਣ ਡੇ ਮੈਂ ਟੈਟੂ ਬਣਾਇਆ। ਅੱਜ ਕੱਲ੍ਹ ਡਰਾਮੇ ਦੀਆਂ ਕੁੜੀਆਂ ਨੂੰ ਕਹਿੰਦੇ ਟੈਟੂ ਆ, ਉਹਨੂੰ ਦੱਸਦੇ ਨਹੀਂ ਕਿ ਮੈਨੂੰ ਬਾਈਪਾਸ ਹੋਇਆ। ਮੈਂ ਦੱਸਦਾ ਹਰ ਬੰਦੇ ਨੂੰ ਭਾਈ ਮਰੀਜ਼ ਆ, ਇਹ ਮਰੀਜ਼ ਆ, ਇੱਕ ਕਿਸੇ ਟਾਈਮ ਵੀ ਜਿਹੜਾ ਮਤਲਬ ਤੰਦਰੁਸਤੀ ਹੋ ਸਕਦੀ ਹੈ। ਸਰ ਜੀ ਮੈਨੂੰ ਕੰਜੂਸ ਬੰਦਾ, ਮੈਂ ਖੁੱਲੇ ਦਿਲ ਵਾਲਾ ਬੰਦਾ ਆ, ਖੁੱਲੇ ਦਿਲ ਇਹ ਵਾਕਈ ਖੁੱਲੇ ਦਿਲ ਵਾਲਾ ਐ ਦਿਲ ਜਿਹੜਾ ਇਹ ਖੁੱਲੇ ਦਿਲ ਵਾਲਾ ਕੋਈ ਵੀ ਨਹੀਂ ਹੈ, ਇਹ ਵਾਹਰ ਬੰਦਾ ਜਿਹਦਾ ਦਿਲ ਖੁੱਲਾ। ਸਰ ਜੀ ਮੈਂ ਪੈਸੇ ਖਰਚਦਾ ਜਿੱਥੇ ਮੇਰਾ ਦਿਲ ਕਰੇ, ਚਾਰ ਬੰਦੇ ਵੀ ਮਹਿਮਾਨ ਵੀ ਆ। ਲਓ ਜੀ ਉਸਤਾਦ ਜੀ, ਅੱਜ ਤੋਂ ਪੈਸੇ ਖਰਚੇਗਾ, ਨਾਲ ਮੈਂ ਵੀਡੀਓ ਬਣਾ ਕੇ ਤੁਹਾਨੂੰ ਭੇਜੀ ਜਾਵਾਂਗਾ। ਲਓ ਜੀ ਅੱਜ ਆਹ ਖਰਚਣ ਡਿਆ ਵਾ, ਅੱਜ ਇਹਨੇ ਮੈਨੂੰ ਆਹ ਲੈ ਕੇ ਦਿੱਤਾ, ਅੱਜ ਇਹਨੇ ਮੈਨੂੰ ਅੱਜ ਤੋਂ ਇਹਨੇ ਸ਼ਗਿਰਦ ਰੱਖਿਆ, ਸ਼ਗਿਰਦ ਏਡਾ ਗਵਾਦਾਰ ਕਿ ਉਹ ਮੇਰੇ ਸਾਹਮਣੇ ਰੋ ਰਿਹਾ, ਇਹਦੇ ਸਾਹਮਣੇ ਰੋ ਵੀ ਨਹੀਂ ਰਿਹਾ ਵੀ ਉਹ ਕਿੱਡਾ ਆਦਮੀ ਹੋ ਰਿਹਾ, ਇਹਦੇ ਸਾਹਮਣੇ ਰੋ ਵੀ ਨਹੀਂ ਰਿਹਾ ਉਹ, ਵੀ ਪਤਾ ਨਹੀਂ ਮੈਨੂੰ ਥੱਪੜ ਨਾ ਮਾਰਦੇ ਰੋਕ ਰਿਹਾ, ਠੀਕ ਹੈ ਕਿ ਨਹੀਂ। ਉਹ ਮੈਨੂੰ ਆ ਕੇ ਕਹਿ ਰਿਹਾ, ਕਹਿੰਦਾ ਮੈਂ ਹੁਣ ਕੀ ਕਿੱਦਾਂ ਉਸਤਾਦ ਨੂੰ ਕਹਾਂ ਵੀ ਮੇਰੇ ਹਾਲਾਤ ਮੇਰੇ ਕਿੰਝ ਦੇ ਆ। ਇਹਨੂੰ ਮੈਂ ਕਿਹਾ, ਮੈਂ ਕਿਹਾ ਗੱਲ ਸੁਣ, ਸ਼ਗਿਰਦਾ ਦੇ ਰਿਹਾ ਕਰ 500 ਆਧਾਰ ਕੇ ਬੱਚਿਆਂ ਨੂੰ, ਕੋਈ ਐਸਾ ਮਸਲਾ ਨਹੀਂ। ਕਹਿੰਦਾ ਜਿਹਦੇ ਬਣਦੇ ਆ ਨਾ ਉਹਦੇ ਮੈਂ ਦਿੰਦਾ ਆ, ਜਿਹੜਾ ਹੱਕਦਾਰ ਆ ਉਹਦੇ ਮੈਂ ਦਿੰਦਾ ਆ। ਮੇਰੇ ਸ਼ਗਿਰਦ ਨੂੰ ਬੁਲਾਇਆ, ਮੈਂ ਕਿਹਾ ਆਪਣੀ ਬਾਂਹ ਲਵਾ ਕੇ ਤੇ ਨਾਲ ਦੇ ਬੰਦੇ ਨੂੰ ਫੜਾ ਤੇ ਕਹਿ ਰਹੀ ਉਸਤਾਦ ਜੀ ਹੁਣ ਮੇਰਾ ਹੱਕ ਬਣਦਾ ਕਿ ਨਹੀਂ ਬਣਦਾ। ਅੱਜ ਤੋਂ ਬਾਅਦ ਜੀ ਰਾਸ਼ਾ ਸਾਹਿਬ ਤੁਸੀਂ ਦੂਸਰੇ ਕਮਰੇ ਸੌਣਾ, ਠੀਕ ਹੈ ਜੀ, ਤੁਸੀਂ ਇਕੱਲੇ ਸੌਣਾ, ਠੀਕ ਹੈ ਜੀ। ਸਾਰੀ ਖਾਣਾ ਵੀ ਆਪਣਾ ਆਪਣਾ, ਖਾਣਾ ਰਾਤੀ ਹੁਣ 5 ਵਜੇ ਕਹਿ ਰਿਹਾ, ਮੈਂ ਕਿਹਾ ਉਸਤਾਦ ਜੀ ਸੁੱਤੇ ਹੋਣੇ ਆ, ਹੁਣ ਅਸੀਂ ਤਾਂ ਦੱਸਿਆ ਨੀ ਵੀ ਉਸਤਾਦ ਜੀ ਨੂੰ ਅਸੀਂ ਲਾਹੌਰ ਆ ਰਹੇ ਹਾਂ, ਤੇ ਮੈਂ ਕਿਹਾ ਅਗਰ ਉਹਨਾਂ ਨੂੰ ਪਤਾ ਹੁੰਦਾ ਤਾਂ ਉਹਨਾਂ ਨੇ ਕਹਿ ਦੇਣਾ ਸੀ ਉਹਨੂੰ ਵੀ ਖਾਣਾ ਯਾਰ ਤਿਆਰ ਕਰਦੀ ਆ ਰਹੇ। ਮਗਜ਼ ਮੁਗਜ਼ ਪਵਾ ਲਿਆ, ਠੀਕ ਹੈ, ਤੇ ਗੱਡੀ ਦੇ ਕੋਲ ਖਲੋ ਗਿਆ ਜਾ ਕੇ, ਜਿੱਥੋਂ ਮੇਰੀ ਆਵਾਜ਼ ਵੀ ਨਾ ਜਾਵੇ ਕਿ ਰਾਸ਼ਨ ਵਾਪਸ ਆ ਜਾ, ਮੈਨੂੰ ਇਹਨਾਂ ਕੋਈ ਛਡਾ ਦੇ ਨਾਸ਼ਤੇ ਵਾਲਿਆਂ। ਮੈਂ ਅਖੀਰ ਪੈਸੇ ਦੇ ਕੇ ਉਸਤਾਦ ਜੀ, ਤੇ ਕਿੱਥੇ ਪੈਸੇ ਦੇ ਰਿਹਾ, ਕਹਿੰਦਾ ਆਜਾ ਆਜਾ, ਮੈਨੂੰ ਹੁਣ ਕੀ ਹੌਸਲਾ ਦੇ ਰਿਹਾ, ਆਜੋ ਆਜੋ ਚਾਹ ਦਾ ਕਹਿ ਦਿੱਤਾ ਆ। ਭਾਜੀ ਮੈਂ ਫੈਸਲਾ ਕਰਾਤਾ, ਅੱਜ ਤੋਂ ਬਾਅਦ ਜੀ ਇਕੱਲੇ ਇਕੱਲੇ ਸੋਣਾ,
ਤੇ ਖਾਣਾ ਜਿਹੜਾ ਖਾਓ ਉਹਦਾ ਮੈਂ ਪੈਸੇ ਦੇ ਦੇ। ਚਲੋ ਜੀ ਠੀਕ ਹੈ ਉਸਤਾਦ ਜੀ, ਨੇ ਤੁਸੀਂ ਨਹੀਂ ਦੇਣੇ, ਮੈਂ ਵੀਡੀਓ ਬਣਾ ਲੈਣੀ ਹੈ ਤੁਹਾਨੂੰ, ਤਾਂ ਮੈਂ ਵੀਡੀਓ ਭੇਜ ਦਿਆ ਕਰਨੀ ਉਸਤਾਦ ਜੀ। ਆ ਦੇਖੋ ਅੱਜ ਫਿਰ ਨਹੀਂ ਪੈਸੇ ਦਿੱਤੇ, ਅੱਜ ਫਿਰ ਨਹੀਂ ਦਿੱਤੇ। ਕੋਈ ਗੱਲ ਨਹੀਂ ਮੈਂ ਵੇਖ ਲਾਂਗਾ, ਠੀਕ ਹੈ ਜੀ।